ਇਹ ਆ ਗਈ ਗੱਡੀ, ਇਹਨੂੰ ਮੁੜ ਲਿਆਂਦੀ ਮੁਕੰਮਲ। ਐਕਸਲਰੇਟਰ ਮਾਰੇ ਆ ਗਈ ਤੇ ਉਹ ਠੋਕੀ ਉਹਨੇ ਨਾ, ਜਨੇ 1000 ਲਾਈਟ ਔਨ ਕਰਤੀ, ਗੱਡੀ ਲੈ ਗੱਡੀ ਬੰਦ ਕਰਤੀ ਲੈ। ਅਸਲ 'ਚ ਉਹਦੇ ਵਿੱਚ ਵੱਜਣ ਹੁੰਦਾ ਸਪਿਲਰ 'ਚ, ਉਹਨੇ ਆ ਬ੍ਰੇਕ ਮਾਰੀ, ਬ੍ਰੇਕ ਵੱਜਦਾ ਉੱਧਰ ਵੱਜ ਗਈ। ਉਹ ਸਾਲ ਵਾਵਾ ਹੀ ਵਾਪ ਜਮਾ ਹੋ ਗਈ, ਬ੍ਰੇਕ ਨਹੀਂ ਵੱਜੀ ਹੁੰਦੀ, ਵੱਜ ਗਈ ਹੈ। ਕੀ ਬਣਿਆ ਸੀ ਬਾਅਦ 'ਚ ਫਿਰ ਇਹਨਾਂ ਦਾ ਵਾਵਾ ਰੌਲਾ ਪਿਆ। ਉਹਦਾ ਮੈਨੂੰ ਤਾਂ ਪਤਾ ਨਹੀਂ, ਮੈਨੂੰ ਆਵਾਜ਼ ਆਈ ਥੋੜੀ, ਮੈਂ ਕਿਹਾ ਬਈ ਫੈਮਿਲੀ ਫੂਮਲੀ ਦੇਖਣ ਡਈ, ਉਹ ਹੁਣ ਸ਼ਾਨੀ ਦੱਸ ਕੇ ਅੱਜ ਇਹਨਾਂ ਦਾ ਰੌਲਾ ਪਿਆ ਸੀ। 25,000 ਰੁਪਇਆ ਇਹਨਾਂ ਦਾ ਗੱਡੀ ਤੇ ਲੱਗਾ ਤੇ 1500 ਪਤਾ ਨਹੀਂ ਇਹਨਾਂ ਤੋਂ ਲੱਗਾ ਮੋਟਰਸਾਈਕਲ ਤੇ। ਦੱਸਤਾ ਇਹਨਾਂ ਨੇ ਬਾਅਦ 'ਚ ਫਿਰ ਇਹਨਾਂ ਦਾ ਕੀ ਰੌਲਾ ਪੈਂਦਾ ਰਿਹਾ। ਇੱਥੇ ਬੰਦੇ ਖੜੇ ਹੋਣਗੇ, ਗੱਡੀ ਵਾਲਾ ਚਲਾ ਜਾਏ ਫਾਸਟ ਕਰਨਾ। ਇਹ ਉਹਨਾਂ ਲਾਈਟ ਔਨ ਕਰ ਲਈ ਤਾਂ ਉਹਦੇ ਲਾਈਟ ਔਨ ਪਹਿਲੇ ਕਰ ਲੈਂਦੇ ਨਾ ਕੰਜੂਸ ਦੇ ਮਾਰੇ। ਆਹ ਸਾਰਾ ਸੀਨ ਰਿਕਾਰਡ ਹੋਣਾ ਸੀ ਗੱਡੀ ਦਾ, ਨੰਬਰ ਤੋੜ ਦਿੱਤਾ ਗੱਡੀ ਵਾਲੇ ਨੇ।